ਸਮਾਜ ਦੇ ਵੱਖ ਵੱਖ ਖੇਤਰਾਂ 'ਚ ਅਹਿਮ ਯੋਗਦਾਨ ਵਾਲੀ ਮਹਾਂਨਗਰ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਜਰਨੈਲ ਹਰੀ ਸਿੰਘ ਨਲੂਆ ਕਲਚਰ ਐਂਡ ਵੈਲਫੇਅਰ ਸੁਸਾਇਟੀ ਦੀ ਸਲਾਨਾ ਚੋਣ ਔਨ ਹੋਟਲ ਵਿਖੇ ਹੋਈ, ਜਿਸ ਵਿੱਚ ਸਾਰੇ ਮੈਂਬਰਾਂ ਨੇ ਪ੍ਰਧਾਨਗੀ ਦੇ ਅਖਤਿਆਰ ਮੁੱਖ ਪ੍ਰਬੰਧਕ ਇੰਸਪੈਕਟਰ ਪ੍ਰੇਮ ਸਿੰਘ ਭੰਗੂ ਨੂੰ ਸੌਂਪੇ। ਸਰਦਾਰ ਭੰਗੂ ਨੇ ਪਿਛਲੇ 18 ਸਾਲਾਂ ਤੋਂ ਪ੍ਰਧਾਨਗੀ ਦੀ ਸੇਵਾ ਨਿਭਾ ਰਹੇ ਲਖਵੀਰ ਸਿੰਘ ਬੱਦੋਵਾਲ ਨੂੰ ਸਰਬਸੰਮਤੀ ਨਾਲ 19ਵੀਂ ਵਾਰ ਪ੍ਰਧਾਨ ਘੋਸ਼ਿਤ ਕੀਤਾ, ਜਿਸ ਦਾ ਸਾਰੇ ਮੈਂਬਰਾਂ ਨੇ ਤਾੜੀਆਂ ਨਾਲ ਸਵਾਗਤ ਕੀਤਾ। ਪ੍ਰਧਾਨ ਲਖਵੀਰ ਬੱਦੋਵਾਲ ਨੇ ਸਭ ਦਾ ਧੰਨਵਾਦ ਕੀਤਾ ਅਤੇ ਤਨ ਮਨ ਧਨ ਨਾਲ ਸੇਵਾ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ 'ਤੇ ਪਿੰਦਰ ਕੈਨੇਡਾ ਤੋਂ ਕਾਕਾ ਆਸਟ੍ਰੇਲੀਆ ਦੇ ਸਹਿਯੋਗ ਨਾਲ ਸਕੂਲੀ ਬੱਚਿਆਂ ਨੂੰ ਕੋਟੀਆਂ ਅਤੇ ਬੂਟ ਵੰਡੇ ਗਏ। ਡਿਪਟੀ ਲੱਖਾ ਸਿੰਘ ਸੇਖੋਂ ਦੇ ਪੂਜਨਿਕ ਪਿਤਾ ਹਰਵੰਸ ਸਿੰਘ ਸੇਖੋਂ ਦੀ ਯਾਦ 'ਚ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮੌਕੇ 'ਤੇ ਪ੍ਰਿੰਸੀਪਲ ਮਮਤਾ ਮਹਿਰਾ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਦੌਰਾਨ ਚੇਅਰਮੈਨ ਲਖਵਿੰਦਰ ਢੰਡੇ, ਜਨਰਲ ਸਕੱਤਰ ਜਗਜੀਤ ਚੱਲਾ, ਸਰਪ੍ਰਸਤ ਰਣਜੀਤ ਲੋਟੇ, ਕੈਸ਼ੀਅਰ ਸੁਰਿੰਦਰ ਉੱਬੀ, ਕੋਆਰਡੀਨੇਟਰ ਪਿੰਕੀ ਭੰਡਾਰੀ, ਐਮ ਡੀ ਓਨ ਹੋਟਲ ਗੁਰਦੀਪ ਟੱਕਰ, ਸੁਨੀਤਾ ਨਗਰਲਾ, ਡਾਕਟਰ ਗੁਰਵਿੰਦਰ ਕੌਰ, ਸੁਖਵਿੰਦਰ ਸਿੰਘ ਅਤੇ ਅਮਿਤ ਬਖਸ਼ ਵੀ ਮੌਜੂਦ ਸਨ। ਐਨਕਾਊਂਟਰ ਲਈ ਲਗਵਾਉਣਾ ਤੋਂ ਲਖਵੀਰ ਸਿੰਘ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਦੇ ਇਸ ਪਵਿੱਤਰ ਮੌਕੇ 'ਤੇ, ਜਿਹਦੇ 'ਚ ਸਾਰੇ ਮੇਰੇ ਦੋਸਤ ਪ੍ਰੇਮ ਸਿੰਘ ਹੋਣੀ, ਅਜੀਤ ਮੇਰਾ, ਸਾਰੇ ਅਸੀਂ ਇਕੱਠੇ ਹੋਏ ਹਾਂ ਇਸ ਵਾਸਤੇ ਕਿ ਪੁਰਾਣੇ ਜਿਹੜੀ ਤੁਹਾਡਾ ਰੀਤੀ ਚੱਲੀ ਆ ਰਹੀ ਹੈ, ਮੇਰੇ ਖਿਆਲ ਕਿੰਨਾ ਤੁਹਾਡਾ 201 ਹੋ ਗਿਆ ਰਾਸ਼ਨ ਵੰਡ ਸਮਾਰੋਹ, ਐਂਡ ਜਿਹਦੇ 'ਚ ਨੀਡੀ ਫੈਮਿਲੀਜ਼ ਨੂੰ ਪਰਮਾਤਮਾ ਨੇ ਕਿੱਡੀ ਵੱਡੀ ਇਹਨਾਂ ਨੂੰ ਬਖਸ਼ਿਸ਼ ਤੁਹਾਡੇ ਸਾਰਿਆਂ 'ਤੇ ਕੀਤੀ ਹੈ ਵੀ ਜਿਹੜਾ ਤੁਸੀਂ ਇਹੋ ਜਿਹਾ ਵਧੀਆ ਸਮਾਗਮ ਕਰਦੇ ਹੋ ਔਰ ਸਾਰੇ ਜ਼ਰੂਰਤਮੰਦਾਂ ਨੂੰ ਉਹਨਾਂ ਦੀ ਜ਼ਰੂਰਤ ਪੂਰੀ ਕਰਦੇ ਹੋ, ਦੈਟ ਇਜ਼ ਵੈਰੀ ਨਾਈਸ। ਮੇਰੇ ਵੱਲੋਂ ਪਰਮਾਤਮਾ ਅੱਗੇ ਇਹ ਅਰਦਾਸ ਹੈ ਤੁਹਾਡੇ ਸਾਰਿਆਂ ਨੂੰ ਹੋਰ ਸ਼ਕਤੀ ਔਰ ਹੋਰ ਜ਼ਿਆਦਾ ਇਹੋ ਜਿਹਾ ਬਲ ਬਖਸ਼ੇ ਵੀ ਆਪਾਂ ਸਾਰਿਆਂ ਨੂੰ ਹੋਰ ਵੱਧ ਚੜ੍ਹ ਕੇ ਸਾਰਿਆਂ ਨੂੰ ਮਦਦ ਕੀਤੀ ਜਾਏ। ਮੈਂ ਵੀ ਆਪਣਾ ਯੋਗਦਾਨ ਪਾਉਣਾ ਚਾਹੂੰਗਾ ਅੱਗੇ ਤੋਂ, ਮੈਂ ਵੀ ਕਹਿੰਦਾ ਕਿ ਮੈਨੂੰ ਵੀ ਨਾਲ ਆਪਣੇ ਜੁਆਇਨ ਕਰੋ ਅਤੇ ਮੈਂ ਵੀ ਨਾਲ ਤੁਹਾਡੇ ਇਸੇ ਤਰ੍ਹਾਂ ਹੀ ਇਸੇ ਵਿੱਚ ਸ਼ਾਮਿਲ ਹੋਵਾਂ ਅਤੇ ਨਾਲ ਜੋ ਮੇਰਾ ਵੀ ਤਿਲਫੁਲ ਯੋਗਦਾਨ। ਅੱਜ ਸਾਡੇ ਹਰੀ ਸਿੰਘ ਨਲੂਆ ਕਲਚਰ ਸੋਸ਼ਲ ਐਂਡ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰਾਂ ਨੇ ਰਲ ਕੇ ਫੈਸਲਾ ਲਿਆ ਕਿ ਅੱਜ 19ਵੀਂ ਵਾਰੀ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਲਖਵੀਰ ਸਿੰਘ ਬੱਦੋਵਾਲ ਨੂੰ ਪ੍ਰਧਾਨ ਨਿਯੁਕਤ ਕੀਤਾ ਜਾ ਰਿਹਾ, ਜਿਹਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਾਡੀ ਕਮੇਟੀ ਵੱਲੋਂ ਜੋ ਲੈਟਰ ਹੈ ਉਹ ਤੁਹਾਨੂੰ ਦਿਖਾ ਵੀ ਰਿਹਾ ਔਰ ਮੈਂ ਤੁਹਾਨੂੰ ਪੜ੍ਹੂੰਗਾ ਵੀ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਇਹਦੇ ਬਾਰੇ ਤਾਂ ਦੱਸ ਰਹੇ ਹਾਂ ਕਿਉਂਕਿ ਇਹਨਾਂ ਕੰਟੀ ਨੂੰ ਔਰ ਇੰਨੀ ਸੇਵਾ ਭਾਵਨਾ ਦੇ ਨਾਲ ਕੰਮ ਕਰਨਾ ਹਰ ਇਨਸਾਨ ਦੇ ਉਹਦੀ ਗੱਲ ਨਹੀਂ ਹੈਗੀ। ਟਾਈਮ ਟੂ ਟਾਈਮ ਕੱਢਣਾ, ਫੁਰਸਤ ਦੇ ਪਲਾਂ ਦੇ ਵਿੱਚੋਂ ਇੱਕ ਇੱਕ ਮਿੰਟ ਕੱਢ ਕੇ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੇ ਦਿਲਾਂ ਦੇ ਵਿੱਚ ਵਸਣਾ, ਇਹ ਬਹੁਤ ਵੱਡੀ ਔਖੀ ਗੱਲ ਹੈ।
ਤਾੜੀਆਂ ਵੱਜੀ ਜਾਣੀਆਂ।